कि नवजोत सिद्धू दी परिवार समेत भाजपा दे विच एंट्री होने जा रही है, की सच है इहदे विच? क्यों चर्चा हुण जिहड़ी है इससे बहुत अहम जिहड़ी असीं गलबात करनी है, उधर चर्चा करांगे कि पंजाब दे मुख्यमंत्री भगवंत मान नूं हटा के कि केजरीवाल असिधे तौर ते मुख्यमंत्री काबज हो गए ने। इस संबंधी शिकायत एक गुलाब चंद कटारिया पंजाब दे राजपाल नूं गई है। की शिकायत है कि वाकई वो असिधे तौर ते पंजाब दे मुख्यमंत्री बन गए है? क्यों अफसरां नूं तलब किया जा रहा है दिल्ली दे विच, और किहड़े किहड़ी तरीक नूं किहड़े किहड़े अफसर मिले है केजरीवाल नूं? वो भी तुहानूं जिहड़ी है इस प्रोग्राम दे विच चर्चा जिहड़ी है करके सारी गलबात दस्सांगे। और खबरां कुछ होर भी बहुत अहम ने जिन्हां दे गलबात करनी है, जिवें नगर निगम चोणां, नगर कौंसल चोणां ने जिहड़ियां उह हाई कोर्ट दे दखल दे बावजूद भी कि भाई 31 दिसंबर तों पहलां इस संबंधी जिहड़ा उह फैसला लओ, तरीकां दा ऐलान करो। इस तों बाद भी हाई कोर्ट दे उस फैसले नूं चैलेंज करन वास्ते सुप्रीम कोर्ट दी कहिंदे तैयारी कीती जा रही है, भाव कि इह चोणां अग्गे करवाउण दी तैयारी दे विच है सरकार, क्योंकि इस तो पहला पंचायती चोणां भी मसां हाई कोर्ट ने दखल दे के करवाइयां ने, सरकार वो भी नहीं सी करवाना चाहती, हुण इन्हां चोणां तो भी भज रही है। क्यों भज रही है? कि अगे हो जाणगीआं चोणां, इस ते बहुत अहम जिहड़ी चर्चा करनी है। मेरे नाल प्रोफेसर मनजीत सिंह अणखी साहब जुड़े हैं, सब तो पहला स्वागत करदा। अणखी साहब, स्वागत है प्रोग्राम दे विच जी तुहाडा। बहुत बहुत शुक्रिया सुखविंदर जी, सारों सत श्री अकाल। इसका बाबा रोजाना चर्चा कर रहे सीगे पिछले कई दिनां दे कि लगातार विधायकां मंत्रियां ते अफसरां दे नाल केजरीवाल साहब जिहड़े आ उह दिल्ली दे विच मीटिंगां जिहड़ियां उह कर रहे हैगे, तां हुण उस संबंधी इक शिकायत बिक्रम सिंह मजीठिया होरां ने दे दित्ती है। इक चिट्ठी लिखी गई है गुलाब चंद कटारिया होरां नूं कि भाई मुख मंत्री ने भेद गुप्त रखण दी जिहड़ी सहुं खाधी है उहदियां धज्जियां जिहड़ियां उडा दित्तियां ने, और उहनां ने कहा कि असिधे तौर ते पंजाब दे मुख मंत्री जगह केजरीवाल साहब जिहड़े आ उह की कहिंदे कि मुख मंत्री दे तौर ते पंजाब दे विच काबज हो गए ने। उन्होंने कहा कि 18 अक्टूबर नूं केजरीवाल ने मुख्य मंत्री दे नाल डीजीपी ते जलंधर ते अमृतसर ते लुधियाणा दे पुलिस कमिश्नरां नूं तलब कीता सीगा, ते इसे तरह तिन्नां शहरां दे आप विधायक भी कहिंदे जिहड़े तलब कीते सीगे, और इह वी कहा कि 29 अक्टूबर नूं केजरीवाल ने दिल्ली च कपूरथला हाउस च दो मीटिंगां कीतियां, जिन्हां च पहली मीटिंग सवेर वेले हुई जिस च मुख्य मंत्री सूबे दे डीजीपी ते कपूरथला दे डीसी ते एसएसपी, फाजिलका दे डीसी अते एसएसपी, बठिंडा दे डीसी ते एसएसपी अते इन्हां हलकियां तों आप विधायकां नूं तलब जिहड़ा उह कीता होया सी। उन्हां ने इह वी दस्सिया कि दूजी शिफ्ट च केजरीवाल ने मोहाली दे डीसी अते एसएसपी तों अलावा होर अधिकारी हाजिर सन, ते मजीठिया ने राजपाल नूं तुरंत मामले च दखल अंदाजी करन दी जिहड़ी अपील कीती है। और रोजाना आपां सवाल चुक रहे सी, हुण बिक्रम सिंह मजीठिया होरां ने भी चुके है, और उन्होंने तो तरीका भी जारी कर दिया ने कि भाई किहड़े किहड़े मौके किहदी मीटिंग हुई है। हुण बेशक ये कही जाण के साडा आदान प्रदान वाला जिहड़ा समझौता होया वो चीजा होर हुंदियां ने, ये असिधे तौर ते इस तरीके दे नाल मैं पहले ही उधर आपां गल करके हटे हां कि हुण बहुत सारे कहणगे कि भाई तुहानूं कि जेकर उन्हां दा सुप्रीमो आ तां मुख मंत्री दे नाल विधायकां दे नाल होरां दे नाल करे, अफसर दे नाल उन्हां नूं मीटिंगां करन दा अधिकार नहीं है। कांग्रेस के मौके भी असं देखिया कि हाईकमान कोई इंटरफेरेंस इन्ना नहीं थी करती, ठीक है करती थी तो वो अपने लीडरों के उपर करनी होनी है या पार्टी च करनी होनी है, विधायकों तो अलावा जा अफसरों के नाल जा किसी होर दे नाल मीटिंगा जा कीतियां होन, अफसरों के नाल कितने मीटिंगा राहुल गांधी होना ने पंजाब दे नाल कीतियां होन, मेरे ध्यान च कोई गल इहो जी नहीं है। तो हुण जिस तरीके दे नाल केजरीवाल साहब आपां पहलां भी गल करदे आं जे कल्ले आ के इत्थे मीटिंगा कर रहे थे पंजाब तां गल वक्री सी, हुण तो दिल्ली सद रहे ने सारिआं नूं पंजाब दे खर्चे ते, इक तां उह बोझ पै रिहा नजायज़, ते दूजा जिहड़ा इह बोझ है कि भाई पता नहीं की कर की रहे है, हालांकि मुख्य मंत्री भी दिल्ली इह मीटिंगां करके खुश नहीं होणे ते विरोधी तां चलो होणे की है, किवें देखदे हो कि असिधे तौर ते मुख्य मंत्री काबज होए है, भगवंत मान जीरो कर दित्ते आ पावर घटा के, ते की गुलाब चंद कटारिया साहब जिहड़े आ इहदे विच दखल दे के किसे मसला किसे तण पत्ता लाउणगे जां नहीं? सुखविंदर जी, बिल्कुल तुसी ठीक है कि बीते काफ़ी दिनों तो ये चर्चावान जिहड़ियां करते पे हैं कि किस तरीके अरविंद केजरीवाल पंजाब के उत्ते असिधे रूप के काबज जिहड़े हो रहे हैं। बिक्रम सिंह मजीठिया होना वालों बकायदा तौर पर तरीकां जिहड़ियां वो जारी कर दित्तियां जांदियां, और जिन्हां दे विच दस्सिया जांदा कि पंजाब की टॉप की जिहड़ी अफसरशाही है किस तरीके अरविंद केजरीवाल के सामने तलब हुंदी है ते उन्हां नाल गलबात हुंदी है। बिल्कुल अरविंद केजरीवाल आम आदमी पार्टी के सुप्रीमो ने, इस विच कोई दोरेवा नहीं, पर
ਭਗਵੰਤ ਮਾਨ ਦੇ ਉਹ ਬੌਸ ਆਖੇ ਜਾ ਸਕਦੇ ਆ ਬਤੌਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਵਜੋਂ। 92 ਵਿਧਾਇਕਾਂ ਦੇ ਉਹ ਸਰਬਰਾਹ ਹੋ ਸਕਦੇ ਆ ਬਤੌਰ ਉਹਨਾਂ ਦੀ ਪਾਰਟੀ ਦੇ ਵਿਧਾਇਕਾਂ ਦੇ ਰੂਪ ਵਿੱਚ, ਕਿਉਂਕਿ ਪਾਰਟੀ ਵਰਕਰ ਉਹਨਾਂ ਦੇ ਤੇ ਉਸ ਪਾਰਟੀ ਦੇ ਉਸ ਸੁਪਰੀਮ ਤੋਂ ਨੇ। ਉੱਥੋਂ ਤੱਕ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਇਤਰਾਜ਼ ਉਦੋਂ ਸ਼ੁਰੂ ਹੁੰਦਾ ਜਦੋਂ ਪੰਜਾਬ ਦੇ DGP ਨੂੰ ਜਾਂ ਪੰਜਾਬ ਦੇ SSP ਨੂੰ, ਪੰਜਾਬ ਦੇ DCs ਨੂੰ ਔਰ ਪੰਜਾਬ ਦੀ ਹੋਰ ਅਫਸਰਸ਼ਾਹੀ ਨੂੰ ਦਿੱਲੀ ਤਲਬ ਕੀਤਾ ਜਾਂਦਾ ਤੇ ਦਿੱਲੀ ਤਲਬ ਕਰਕੇ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਨਿਰਦੇਸ਼ ਦਿੰਦੇ। ਹੁਣ ਇੱਥੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਅਫਸਰਸ਼ਾਹੀ ਨੂੰ ਜਿਹੜੀ ਉਹ ਮੀਟਿੰਗਾਂ ਕਰ ਰਹੇ ਆ ਕਿ ਸਿਆਸੀ ਯਤਨਾਂ ਕਰ ਰਹੇ, ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਇਹ ਬਣਦਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਅਫਸਰਸ਼ਾਹੀ ਨੂੰ ਕਿਸੇ ਵੀ ਤਰੀਕੇ ਦਾ ਪੁੱਛਣ ਦਾ ਅਧਿਕਾਰ ਸੰਵਿਧਾਨਕ ਤੌਰ ਤੇ, ਕਾਨੂੰਨੀ ਤੌਰ ਤੇ, ਲੋਕਤੰਤਰੀ ਤੌਰ ਤੇ ਕੇਵਲ ਤੇ ਕੇਵਲ ਭਗਵੰਤ ਮਾਨ ਨੂੰ ਹੈਗਾ। ਭਗਵੰਤ ਮਾਨ ਹੁਣ ਪੰਜਾਬ ਦੇ ਮੁੱਖ ਮੰਤਰੀ ਆ, ਉਹ ਕਿਸੇ ਵੀ DC ਨੂੰ, ਕਿਸੇ ਵੀ SSP ਨੂੰ, ਕਿਸੇ ਵੀ DGP ਨੂੰ ਆਪਣੇ ਦਫ਼ਤਰ ਦੇ ਵਿੱਚ ਤਲਬ ਕਰ ਸਕਦੇ, ਇਹ ਅਧਿਕਾਰ ਉਹਨਾਂ ਕੋਲ ਸੰਵਿਧਾਨਕ ਆ। ਜਦੋਂ ਕਿ ਇਸ ਦੇ ਉਲਟ ਅਰਵਿੰਦ ਕੇਜਰੀਵਾਲ ਇਸ ਕਿਸੇ ਵੀ ਪੱਖ ਤੋਂ, ਪੰਜਾਬ ਦੇ ਪੱਖ ਤੋਂ ਪੰਜਾਬ ਦੀ ਅਫਸਰਸ਼ਾਹੀ ਨੂੰ ਤਲਬ ਨਹੀਂ ਕਰ ਸਕਦੇ। ਸੋ ਸਭ ਤੋਂ ਪਹਿਲਾਂ ਤਾਂ ਇੱਥੇ ਹੀ ਸੰਵਿਧਾਨਕ ਨਿਯਮਾਂ ਦੀ ਜਿਹੜੀ ਆ ਉਹ ਉਲੰਘਣਾ ਉਹ ਕਰਦੇ ਪਏ ਔਰ ਸ਼ਰੇਆਮ ਜਿਹੜੀ ਉਲੰਘਣਾ ਕਰ ਰਹੇ। ਜੇਕਰ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਨਗਰ ਨਿਗਮ ਦੀਆਂ ਚੋਣਾਂ ਜਾਂ ਜਿਮਨੀ ਚੋਣਾਂ ਦੇ ਸੰਦਰਭ ਦੇ ਵਿੱਚ ਲੈ ਕੇ ਉਹ ਇਹੋ ਜਿਹੀਆਂ ਮੀਟਿੰਗਾਂ ਕਰ ਰਹੇ ਨੇ, ਫਿਰ ਵੀ ਉਹਨਾਂ ਦਾ ਇਹ ਅਧਿਕਾਰ ਖੇਤਰ ਨਹੀਂ ਹੈਗਾ ਕਿ ਉਹ ਪੰਜਾਬ ਦੀ ਅਫਸਰਸ਼ਾਹੀ ਨੂੰ ਦਿੱਲੀ ਸੱਦ ਕੇ ਕਿਸੇ ਵੀ ਕਿਸਮ ਦੀ ਇੰਸਟਰਕਸ਼ਨਾਂ ਦਾ ਜਾਂ ਨਿਰਦੇਸ਼ ਦੇਣ ਜਾਂ ਉਹਨਾਂ ਨਾਲ ਇਸ ਸੰਦਰਭ 'ਚ ਮੀਟਿੰਗਾਂ ਕਰਨ। ਮੀਟਿੰਗਾਂ ਉਹ ਕਰ ਸਕਦੇ ਆ ਆਪਣੇ ਮੁੱਖ ਮੰਤਰੀ ਨਾਲ ਕਰ ਸਕਦੇ ਆ ਜੇ ਉਹਨਾਂ ਦੀ ਕਾਰਜਸ਼ੈਲੀ ਤੋਂ ਉਹ ਸੰਤੁਸ਼ਟ ਨਹੀਂ ਆ, ਆਪਣੇ ਵਿਧਾਇਕਾਂ ਨਾਲ ਕਰ ਸਕਦੇ ਆ, ਪਰ ਇਸ ਦੇ ਉਲਟ ਪੰਜਾਬ ਦੀ ਅਫਸਰਸ਼ਾਹੀ ਦੇ ਨਾਲ। ਤੇ ਜੇਕਰ ਉਹ ਅਜਿਹਾ ਕਰ ਰਹੇ ਆ ਤਾਂ ਫਿਰ ਇਹ ਸਿੱਧੇ ਰੂਪ ਦੇ ਵਿੱਚ ਜਿੱਥੇ ਭਗਵੰਤ ਮਾਨ ਸਾਹਿਬ ਨੂੰ ਨੀਵਾ ਵਿਖਾਉਣਾ, ਉੱਥੇ ਨਾਲ ਹੀ ਅਸਿੱਧੇ ਰੂਪ ਦੇ ਵਿੱਚ ਪੰਜਾਬ ਦੀ ਅਫਸਰਸ਼ਾਹੀ ਨੂੰ ਇਹ ਦਰਸਾਉਣਾ ਆ ਕਿ ਪੰਜਾਬ ਦਾ ਸਮੁੱਚਾ ਜੰਤਰ ਸੰਤਰ ਜੋ ਵੀ ਸਰਕਾਰੀ ਤੰਤਰ ਆ ਉਹ ਉਹਨਾਂ ਦੇ ਹੱਥਾਂ ਵਿੱਚ ਆ ਤੇ ਤੁਹਾਡਾ ਬੌਸ ਭਗਵੰਤ ਮਾਨ ਨਹੀਂ ਬਲਕਿ ਮੈਂ ਹੈਗਾ। ਤੇ ਕਿਉਂਕਿ ਅਫਸਰਸ਼ਾਹੀ ਇਸ ਵੇਲੇ ਪੂਰਨ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਧੀਨ ਕੰਮ ਕਰਦੀ ਆ ਤੇ ਜਿੱਥੇ ਉਹਨਾਂ ਦਾ ਮੁੱਖ ਮੰਤਰੀ ਜਾ ਕੇ ਆਪਣੀ ਸੁਪਰੀਮੋ ਨੂੰ ਸਲਾਮ ਠੋਕਦਾ ਤਾਂ ਉਸ ਹਾਲਤ ਵਿੱਚ ਜਿਹੜੀ ਬੇਵਸੀ ਅਫਸਰਸ਼ਾਹੀ ਦੀ ਆ ਉਹ ਫਿਰ ਸਾਹਮਣੇ ਆ ਜਾਂਦੀ ਆ, ਕਿਉਂਕਿ ਕੋਈ ਅਫਸਰ ਆਪਣੇ ਮੁੱਖ ਮੰਤਰੀ ਤੋਂ ਉਲਟ ਜਾ ਕੇ ਕੋਈ ਗੱਲਬਾਤ ਜਿਹੜੀ ਆ ਉੱਥੇ ਨਹੀਂ ਕਰ ਸਕਦਾ। ਹੁਣ ਬਿਕਰਮ ਸਿੰਘ ਮਜੀਠੀ ਹੁਣ ਨੇ ਇਹਦੇ ਸੰਬੰਧੀ ਗੁਲਾਬ ਚੰਦ ਕਟਾਰੀਆ ਨੂੰ ਪੱਤਰ ਲਿਖਿਆ। ਅੱਛਾ, ਹੁਣ ਇਹ ਗੇਮ ਜਿਹੜੀ ਆ ਉਹਨਾਂ ਨੇ ਇੱਕ ਕਿਸਮ ਦੀ ਰਾਜਪਾਲ ਸਾਹਿਬ ਦੇ ਦਾਇਰੇ ਵਿੱਚ ਸੁੱਟਣ ਦੀ ਕੋਸ਼ਿਸ਼ ਜਿਹੜੀ ਕੀਤੀ ਆ। ਪ੍ਰਸ਼ਨ ਤਾਂ ਇਹ ਉੱਠਦਾ ਕਿ ਮੁੱਖ ਮੰਤਰੀ ਸਾਹਿਬ ਜੋ ਕੁਝ ਇਹ ਕਰ ਰਹੇ ਆ ਜਾਂ ਜਿਹੜੇ ਅਫਸਰਸ਼ਾਹੀ ਜਿਹੜੀ ਉਹਨਾਂ ਦੇ ਨਾਲ ਜਾ ਰਹੀ ਆ, ਕੀ ਮੁੱਖ ਮੰਤਰੀ ਸਾਹਿਬ ਦਾ ਦਬਾਅ ਹੈ ਜਾਂ ਮੁੱਖ ਮੰਤਰੀ ਸਾਹਿਬ ਨਿਰਦੇਸ਼ ਉਹਨਾਂ ਨੂੰ ਜਾਰੀ ਕਰ ਦਿੰਦੇ ਉਹ ਵਿਚਾਰੇ ਉੱਥੇ ਪਹੁੰਚ ਜਾਂਦੇ ਕਿਉਂਕਿ ਉਹਨਾਂ ਨੇ ਮੰਨਣਾ? ਇਹ ਇੱਕ ਪ੍ਰਸ਼ਨ ਹੈਗਾ ਕਿ ਅਫਸਰਸ਼ਾਹੀ ਵੀ ਇਸ ਵੇਲੇ ਇੱਕ ਦਬਾਅ ਦੇ ਅਧੀਨ ਕੰਮ ਕਰ ਰਹੀ। ਹੁਣ ਰਾਜਪਾਲ ਸਾਹਿਬ ਕੋਲ ਜੇ ਚਿੱਠੀ ਜਾਂਦੀ ਹੈ, ਸੁਖਵਿੰਦਰ ਜੀ ਬੀਤੇ ਸਮੇਂ ਦੇ ਵਿੱਚ ਰਾਜਪਾਲ ਚਾਹੇ ਬਨਵਾਰੀਲਾਲ ਪੁਰੋਹਿਤ ਸੀ ਤੇ ਚਾਹੇ ਗੁਲਾਬ ਚੰਦ ਕਟਾਰੀਆ ਹੋਣੀ, ਚਿੱਠੀਆਂ ਤਾਂ ਉਹਨਾਂ ਨੂੰ ਵੀ ਬੜੀਆਂ ਗਈਆਂ ਸੀ ਪਰ ਕੋਈ ਐਕਸ਼ਨ ਜਿਹੜਾ ਸੀ ਉਹ ਨਹੀਂ ਸੀ ਹੋਇਆ। ਕਿਉਂ ਨਹੀਂ ਸੀ ਹੋਇਆ ਉਹ ਪਰਦੇ ਦੇ ਪਿੱਛੇ ਦੀ ਕਹਾਣੀ, ਉਹਦੇ ਸੰਬੰਧੀ ਆਪਾਂ ਕੁਝ ਨਹੀਂ ਕਹਿ ਸਕਦੇ। ਹਾਲਾਂਕਿ ਬਨਵਾਰੀਲਾਲ ਪੁਰੋਹਿਤ ਹੋਣਾ ਨਾਲ ਰਾਜਪਾਲ ਆਪਣੇ ਭਗਵੰਤ ਮਾਨ ਹੋਣਾ ਦੇ ਰਿਸ਼ਤੇ ਤਲਖ ਜਿਹੜੇ ਨੇ, ਜਦੋਂ ਦੇ ਗੁਲਾਬ ਚੰਦ ਕਟਾਰੀਆਂ ਹੋਈਆਂ ਆ ਉਦੋਂ ਤੋਂ ਇਹ ਰਿਸ਼ਤੇ ਜਿਹੜੇ ਆ ਸੱਖਾਂ ਵਿੱਚ ਜਿਹੜੇ ਲੱਗ ਰਹੇ ਆ। ਸੋ ਮੈਨੂੰ ਵੀ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੀ ਚਿੱਠੀ ਦੇ ਉੱਤੇ ਰਾਜਪਾਲ ਸਾਹਿਬ ਕੋਈ ਐਕਸ਼ਨ ਹੈ। ਪਰ ਦੂਸਰੇ ਪਾਸੇ ਜਿਹੜੀ ਸਥਿਤੀ ਹੈਗੀ ਆ, ਜਿਹੋ ਜਿਹੀ ਭਗਵੰਤ ਮਾਨ ਹੋਣਾ ਨੇ ਆਪਣੇ ਅਹੁਦੇ ਦੀ ਔਰ ਪੰਜਾਬ ਦੀ ਅਫਸਰਸ਼ਾਹੀ ਦੀ ਜਿਹੜੀ ਸਥਿਤੀ ਹਾਸੋਹੀਣੀ ਬਣਾ ਦਿੱਤੀ ਆ ਔਰ ਇੱਕ ਕਿਸਮ ਨਾਲ ਪੂਰਨ ਤੌਰ ਤੇ ਜਿਹੜੇ ਗੋਡੇ ਨੇ ਆਪਣੀ ਆਮ ਆਦਮੀ ਪਾਰਟੀ ਦੀ ਹਾਈਕਮਾਨ ਅੱਗੇ ਪੂਰਨ ਤੌਰ ਤੇ ਟੇਕ ਦਿੱਤੇ ਆ। ਇਸ ਨੂੰ ਹੁਣ ਸੁਖਵਿੰਦਰ ਜੀ ਜਿਹੜਾ ਉਹ ਹੀ ਜਾਣਦੇ ਆ ਕਿ ਇਹ ਕਿਹੜੇ ਹਾਲਾਤਾਂ ਵਿੱਚ ਜਾਂ ਕਿਹੜੀ ਮਜਬੂਰੀ ਦੇ ਤਹਿਤ ਕੀਤਾ ਜਾ ਰਿਹਾ। ਕਿ ਭਗਵੰਤ ਮਾਨ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਸਿਰਫ ਤੇ ਸਿਰਫ ਕਾਗਜ਼ ਦੇ ਮੁੱਖ ਮੰਤਰੀ ਹੋਵੋਗੇ, ਸਾਈਨਾਂ ਦੇ ਸਿਗਨੇਟਰੀ ਪਾਵਰ ਤੁਹਾਡੇ ਕੋਲ ਹੋਊਗੀ, ਬਾਕੀ ਜਿਹੜੇ ਪਲਾਨ ਨੇ ਜਾਂ ਯੋਜਨਾਵਾਂ ਨੇ ਜਾਂ ਜੋ ਨਿਰਦੇਸ਼ ਨੇ ਉਹ ਮੈਂ ਸਿੱਧੇ ਕਰਾਂਗਾ। ਤਾਂ ਮੈਨੂੰ ਸੁਖਵਿੰਦਰ ਜੀ ਇਸ ਤਰੀਕੇ ਨਾਲ ਲੱਗਦਾ ਕਿ ਇਹ ਜੋ ਕੁਝ ਅਰਵਿੰਦ ਕੇਜਰੀਵਾਲ ਵੱਲੋਂ ਕੀਤਾ ਜਾ ਰਿਹਾ ਉਹ ਅਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਉੱਤੇ ਕਾਬਜ਼ ਹੋਣ ਦੇ ਯਤਨਾਂ ਵਿੱਚ ਨੇ। ਕਿ ਅਖੀਰ ਇਹੋ ਜਿਹੇ ਹਾਲਾਤ ਭਗਵੰਤ ਮਾਨ ਹੋਣਾ ਵਾਸਤੇ ਪੈਦਾ ਕਰ ਦਿੱਤੇ ਜਾਣ ਕਿ ਖੁਦ ਹੀ ਉਹ ਮੁੱਖ ਮੰਤਰੀ ਦੀ ਕੁਰਸੀ ਤੋਂ ਤਿਆਗ ਪੱਤਰ ਦੇ ਕੇ ਜਾਂ ਸਾਈਡਲਾਈਨ ਹੋ ਕੇ ਭਗਵੰਤ ਆਪਣੇ ਅਰਵਿੰਦ ਕੇਜਰੀਵਾਲ ਹੋਣਾ ਨੂੰ ਅੱਗੇ ਲਿਆਉਣ? ਤੇ ਅਰਵਿੰਦ ਕੇਜਰੀਵਾਲ ਹੋਣਾ ਕੋਲ ਇੱਕ ਅਸੀਂ ਕਹਿ ਸਕਦੇ ਕਿ ਡਰਾਮਾ ਸਿਰਜਣ ਦੇ ਉਹ ਬੜੇ ਮਾਹਰ ਨੇ। ਪਹਿਲਾਂ ਜਿਸ ਤਰ੍ਹਾਂ ਉਹ ਦਿੱਲੀ 'ਚ ਜਾਂਦੇ ਆ, ਦਿੱਲੀ 'ਚ ਕਹਿੰਦੇ ਨੇ ਮੈਂ ਤੁਹਾਡਾ ਬੇਟਾ ਆਇਆ ਹੋਊ, ਤੁਹਾਡੇ ਕੋਲ ਆਇਆ ਹੋਊ, ਤੁਸੀਂ ਆਪਣੇ ਬੇਟੇ ਨੂੰ ਸਵੀਕਾਰ ਕਰੋ। ਦਿੱਲੀ ਵਾਲਿਆਂ ਨੇ ਉਹਨਾਂ 'ਤੇ ਵਿਸ਼ਵਾਸ ਕੀਤਾ, ਚਲੋ ਦਿੱਲੀ ਦੀ ਕਾਰਜਸ਼ੈਲੀ ਹੋਰ ਤਰੀਕੇ ਦੀ ਹੈ। ਇਹੋ ਜਿਹੀ ਛੱਡੀ ਸ਼ਬਦਾਵਲੀ ਸੀ ਉਹਨਾਂ ਨੇ ਹਰਿਆਣੇ ਦੇ ਵਿੱਚ ਵੀ ਵਰਤੀ ਕਿ ਹਾਂ ਵੀ ਦੇਖੋ ਮੈਂ ਆਪਣਾ ਬੇਟਾ ਆਇਆ ਹੋ, ਇਸ ਤਰ੍ਹਾਂ ਹੈ। ਹੋ ਸਕਦਾ ਕੱਲ੍ਹ ਨੂੰ ਪੰਜਾਬ ਦੇ ਵਿੱਚ ਵੀ ਆਣ ਕੇ ਉਹ ਅਜਿਹੀਆਂ ਗੱਲਾਂ ਕਰਨ ਕਿ ਹਾਂਜੀ ਵੇਖੋ ਜੀ ਭਗਵੰਤ ਮਾਨ ਹੋਣੀ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੇ, ਤੁਹਾਡਾ ਬੇਟਾ ਤੁਹਾਡੇ ਕੋਲ ਆ, ਜਿਹੜੇ ਵਾਅਦੇ ਅਸੀਂ ਕੀਤੇ ਆ ਉਹ ਪੂਰੇ ਕਰਨੇ ਆ, ਤਾਂ ਇਸ ਲਈ ਮੈਨੂੰ ਤੁਸੀਂ ਇੱਕ ਮੌਕਾ ਦੇ ਦਿਓ। ਸਥਿਤੀਆਂ ਜਿਹੜੀਆਂ ਉੱਧਰ ਤੋਂ ਵੀ ਜਾ ਸਕਦੀਆਂ, ਆਹ ਜੋ ਕੁਝ ਹੋ ਰਿਹਾ, ਜਿਸ ਤਰੀਕੇ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਜਾਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਜਾਂ ਪੰਜਾਬ ਦੀ ਅਫਸਰਸ਼ਾਹੀ
ਸੁਖਵਿੰਦਰ ਜੀ, ਇਹ ਸਾਫ਼ ਤੌਰ ਤੇ ਜੋ ਸੂਤਰ ਦੱਸਦੇ ਨੇ ਆਉਂਦਿਆਂ ਦਿਨਾਂ 'ਚ ਅਰਵਿੰਦ ਕੇਜਰੀਵਾਲ ਹੋਣਾ ਵਾਸਤੇ ਗਰਾਊਂਡ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ ਕਿ ਇੱਕ ਅਜਿਹੀ ਗਰਾਊਂਡ ਕਿ ਜਿੱਥੇ ਕੋਈ ਵੀ ਉਹ ਫੈਸਲਾ ਲੈਣ ਤੇ ਪੰਜਾਬ ਦੇ ਲੋਕਾਂ ਨੂੰ ਭਾਵਕ ਕਰਕੇ ਜਾਂ ਆਪਣੇ 92 ਵਿਧਾਇਕਾਂ ਨੂੰ ਭਾਵਕ ਕਰਕੇ ਕੋਈ ਅਜਿਹਾ ਫੈਸਲਾ ਕਰ ਸਕਣ ਜਿਹਦੇ ਨਾਲ ਭਗਵੰਤ ਮਾਨ ਹੋਣਾ ਨੂੰ ਸਾਈਡਲਾਈਨ ਕੀਤਾ ਜਾ ਸਕੇ। ਅਫਸਰਸ਼ਾਹੀ ਦੇ ਉੱਤੇ ਤਾਂ ਉਹਨਾਂ ਦਾ ਦਬਾਅ ਜਿਹੜਾ ਉਹ ਸਭ ਨੇ ਪੂਰਾ ਤੌਰ ਤੇ ਨਜ਼ਰ ਆ ਹੀ ਗਿਆ। ਹੁਣ ਸਿੱਧੂ ਸਾਹਿਬ ਗੱਲ ਬਣ ਗਈ ਵਿਰੋਧੀ ਧਿਰਾਂ ਦੀ। ਵਿਰੋਧੀ ਧਿਰਾਂ ਕਿਹੜੀਆਂ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਇਸ ਮੁੱਦੇ ਦੇ ਪ੍ਰਤੀ ਆਵਾਜ਼ ਉਠਾਉਣੀ ਆ? ਕੇਵਲ ਤਾਂ ਕੇਵਲ ਬਿਕਰਮ ਸਿੰਘ ਮਜੀਠੀਆ, ਜਿਹੜੇ ਸੰਭਾਵਕ ਤੌਰ ਤੇ ਤਾਂ ਵਿਰੋਧੀ ਧਿਰ ਵਿੱਚ ਹੈ ਨਹੀਂ, ਪਰ ਫਿਰ ਵੀ ਉਹ ਵਨ ਮੈਨ ਆਰਮੀ ਦੇ ਰੂਪ 'ਚ ਬਿਆਨਬਾਜ਼ੀ ਕਰ ਰਹੇ ਆ, ਸਰਕਾਰ ਨੂੰ ਘੇਰਦੇ ਪਏ ਆ। ਤੇ ਦੂਜੇ ਪਾਸੇ ਜਿਹੜੀ ਸੰਵਿਧਾਨਕ ਤੌਰ ਤੇ ਚੁਣੀ ਹੋਈ ਆਪਣੇ ਕਹਿ ਸਕਦੇ ਜਾਂ ਪਾਰਟੀ ਹੈ ਵਿਰੋਧੀ ਧਿਰ ਦੀ, ਉਹਨਾਂ ਦਾ ਪਤਾ ਹੀ ਨਹੀਂ ਉਹ ਕਿੱਥੇ ਆ। ਹਾਲਾਂਕਿ ਇਹ ਮੁੱਦੇ ਉਠਾਉਣਾ ਵਿਰੋਧੀ ਧਿਰ ਦੇ ਨੇ। ਬਾਕੀ ਜੇਕਰ ਬਿਕਰਮ ਸਿੰਘ ਮਜੀਠੀ ਨੇ ਇਹ ਮੁੱਦਾ ਉਠਾਇਆ ਤੇ ਰਾਜਪਾਲ ਸਾਹਿਬ ਉਹਨਾਂ ਨੂੰ ਦਿੱਤਾ, ਹੁਣ ਦੇਖਣੇ ਕਿ ਰਾਜਪਾਲ ਸਾਹਿਬ ਇਸ ਚੀਜ਼ ਨੂੰ ਜਦੋਂ ਸਾਹਮਣੇ ਸਪਸ਼ਟ ਤੌਰ ਤੇ ਸੰਵਿਧਾਨਕ ਨਿਯਮਾਂ ਦੀ ਉਲੰਘਣਾ ਹੋ ਰਹੀ ਹੋਵੇ, ਉਹਨਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਹੋਣ, ਤਾਂ ਫਿਰ ਦੇਖਣਾ ਹੋਊਗਾ ਕਿ ਰਾਜਪਾਲ ਸਾਹਿਬ ਦੀ ਭੂਮਿਕਾ ਵੀ ਇਸ ਸੰਦਰਭ ਵਿੱਚ ਕਿਹੋ ਜਿਹੀ ਬਣਦੀ ਹੈ। ਕਿਹੋ ਜੀ ਜੀ ਬਿਲਕੁਲ ਬਿਲਕੁਲ, ਇਹ ਜ਼ਰੂਰੀ ਹੈ, ਇਸ ਚੀਜ਼ ਦੇ ਵਿੱਚ ਦਖਲ ਅੰਦਾਜ਼ੀ ਕਰਨੀ ਜ਼ਰੂਰੀ ਹੈ। ਹਾਲਾਂਕਿ ਭਗਵੰਤ ਅੰਦਰੋਂ ਵੀ ਖੁਸ਼ ਨਹੀਂ ਹੋਣਗੇ ਇਹਨਾਂ ਮੀਟਿੰਗਾਂ ਦੇ ਨਾਲ, ਕਾਫੀ ਹੱਦ ਤੱਕ ਇਸ ਤਰੀਕੇ ਨਾਲ ਆਵਾਜ਼ ਚੁੱਕ ਕੇ ਵਿਕਰਮ ਹੋਣਾ ਨੇ ਕਾਫੀ ਮਦਦ ਵੀ ਕੀਤੀ ਹੈ ਇੱਕ ਤਰੀਕੇ ਨਾਲ, ਪਰ ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਕੁਝ ਜਿਹੜੀ ਅੱਗੇ ਗੱਲਬਾਤ ਰਣਕੀ ਸਾਹਿਬ ਹੁੰਦੀ ਹੈ। ਪਰ ਉਧਰ ਨਗਰ ਕੌਂਸਲ ਚੋਣਾਂ ਸੰਬੰਧੀ ਹਾਈਕੋਰਟ ਨੇ ਗੱਲ ਕਹੀ ਸੀ ਕਿ 31 ਦਸੰਬਰ ਤੱਕ ਸਾਰਾ ਪ੍ਰੋਗਰਾਮ ਐਲਾਨ ਕਰੋ, ਤੇ ਹਾਈਕੋਰਟ ਦੇ ਉਸ ਆਰਡਰ ਨੂੰ ਕਹਿੰਦੇ ਚੈਲੰਜ ਕਰਨ ਵਾਸਤੇ ਪੰਜਾਬ ਸਰਕਾਰ ਅੰਦਰ ਖਾਤੇ ਦਿੱਲੀ ਭੱਜ ਕੇ ਸੁਪਰੀਮ ਕੋਰਟ ਦੀ ਸ਼ਰਨ ਦੇ ਵਿੱਚ ਜਾਣ ਲਈ ਤਿਆਰ ਹੈ। ਔਰ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਹੁਣ ਜਾ ਕੇ ਹਾਈਕੋਰਟ ਨੂੰ ਚੈਲੰਜ ਜਿਹੜਾ ਜਦੋਂ ਇਹ ਕਰਨਗੇ, ਤਾਂ ਫਿਰ ਲੋਕਾਂ ਦੇ ਵਿੱਚ ਇਹ ਜਿਹੜੀ ਜਾਊਗੀ ਗੱਲ ਕਿ ਭਾਈ ਪਹਿਲਾਂ ਤਾਂ ਇਹ ਪੰਚਾਇਤੀ ਚੋਣਾਂ ਤੋਂ ਭੱਜ ਰਹੇ ਸੀ, ਨਿਗਮ ਤੇ ਕੌਂਸਲ ਚੋਣਾਂ ਤੋਂ ਵੀ ਹੁਣ ਜਿਹੜਾ ਉਹ ਭੱਜ ਰਹੇ ਨੇ, ਤੇ ਪਹਿਲਾਂ ਪੰਚਾਇਤੀ ਚੋਣਾਂ ਵੀ ਅਣਗੀ ਸਾਹਿਬ ਆਪਣੇ ਸਾਹਮਣੇ ਹੈ ਕਿ ਮਤਾਂ ਕਰਵਾਈਆਂ ਨੇ ਹਾਈਕੋਰਟ ਦੇ ਕਹਿਣ ਤੇ ਹੁਣ ਜਿਸ ਤਰੀਕੇ ਨਾਲ ਇਹ ਭੱਜ ਕੇ ਉਧਰ ਨੂੰ ਚੱਲੇ, ਇਹਦਾ ਮਤਲਬ ਦਿੱਲੀ ਭੱਜ ਗਈ ਹੈ ਪੰਜਾਬ ਸਰਕਾਰ। ਔਰ ਜੇ ਗੱਲ ਕਰੀਏ ਕਿ ਚੋਣਾਂ ਤੋਂ ਭੱਜ ਰਹੇ ਨੇ, ਇਹ ਕਾਰਨ ਕੀ ਹੈ ਜੀ, ਇਸ ਤਰੀਕੇ ਨਾਲ ਕਿਉਂ ਭੱਜ ਰਹੇ? ਚੋਣਾਂ ਤਾਂ ਕਰਵਾ ਹੀ ਦੇਣੀਆਂ ਚਾਹੀਦੀਆਂ। ਸੁਖਵਿੰਦਰ ਜੀ, ਚੋਣਾਂ ਕਰਾਉਣੀਆਂ ਜਾਂ ਨਹੀਂ ਕਰਾਉਣੀਆਂ, ਨਗਰ ਨਿਗਮ ਦੀ ਜਾਂ ਅੱਗੇ ਪਾਉਣ ਦੇ ਮੂਡ ਦੇ ਵਿੱਚ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਸਵੇਰੇ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕਰਨ ਦੇ ਮੂਡ 'ਚ ਆ, ਉਹਦੇ ਸੰਬੰਧੀ ਤਾਂ ਸੁਖਵਿੰਦਰ ਜੀ ਗੱਲ ਬਾਅਦ 'ਚ ਕਰ ਲੈਣੇ, ਪਰ ਇਹਦੇ ਨਾਲ ਸਰਕਾਰ ਦਾ ਜਾਂ ਅਰਵਿੰਦ ਕੇਜਰੀਵਾਲ ਦੀਆਂ ਉਹਨਾਂ ਮੀਟਿੰਗਾਂ ਦਾ ਸੱਚ ਜਿਹੜਾ ਜ਼ਰੂਰ ਸਾਹਮਣੇ ਆ ਜਾਂਦਾ ਜਿਹਦੇ ਸੰਬੰਧੀ ਬੀਤੇ ਦਿਨਾਂ ਦੇ ਚਰਚਾਵਾਂ ਨੇ ਜਾਂ ਜਿਹੜੀ ਸੰਬੰਧੀ ਅਸੀਂ ਹੁਣ ਗੱਲ ਕੀਤੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਲੌਬੀ ਜਿਹੜੀ ਹਾਈਕਮਾਨ ਅਰਵਿੰਦ ਕੇਜਰੀਵਾਲ ਹੋਣੀ ਪੰਜਾਬ ਦੀ ਅਫਸਰਸ਼ਾਹੀ ਨੂੰ ਸੱਦ ਕੇ ਉੱਥੇ ਮੀਟਿੰਗਾਂ ਕਰਦੇ ਪਏ ਤੇ ਕਹਿ ਰਹੇ ਕਿ ਇਹ ਜਿਹੜੀਆਂ ਮੀਟਿੰਗਾਂ ਨੇ ਇਹ ਨਗਰ ਨਿਗਮ ਦੀਆਂ ਚੋਣਾਂ ਦੇ ਸੰਦਰਭ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਨੰਬਰ ਇੱਕ। ਨੰਬਰ ਦੋ, ਜਿਹੋ ਜਿਹਾ ਦਿੱਲੀ ਮਾਡਲ ਆ ਉਹੋ ਜਿਹਾ ਮਾਡਲ ਅਪਣਾਉਣ ਵਾਸਤੇ ਪੰਜਾਬ ਦੇ ਨਗਰ ਨਿਗਮਾਂ ਦੇ ਕਮਿਸ਼ਨਰਾਂ ਨੂੰ ਜਾਂ ਵਿਧਾਇਕਾਂ ਨੂੰ ਨਿਰਦੇਸ਼ ਦੇ ਦਿੱਤੇ ਗਏ ਆ ਤਾਂ ਜੋ ਨਗਰ ਨਿਗਮ ਦੀਆਂ ਚੋਣਾਂ ਜਾਂ ਕਰਵਾ ਕੇ ਇਹੋ ਜਿਹਾ ਮਾਹੌਲ ਤਿਆਰ ਕੀਤਾ ਜਾ ਸਕੇ। ਤੇ ਦੂਜੇ ਪਾਸੇ ਉਹਨਾਂ ਨਗਰ ਨਿਗਮ ਦੀਆਂ ਚੋਣਾਂ ਨੂੰ ਟਾਲਣ ਵਾਸਤੇ ਸਰਕਾਰ ਜਿਹੜੀ ਹਾਈਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣ ਵਾਸਤੇ ਤਿਆਰ ਹੋ ਰਹੀ ਆ, ਇਹ ਸਭ ਦਾ ਕੀ ਭਾਵ ਆ? ਭਾਵ ਸਪਸ਼ਟ ਆ ਕਿ ਉਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਉਹ ਫਿਰ ਨਗਰ ਨਿਗਮ ਦੀਆਂ ਚੋਣਾਂ ਦੇ ਸੰਦਰਭ 'ਚ ਨਹੀਂ ਹੋ ਰਹੀਆਂ, ਉਹ ਕਿਸੇ ਹੋਰ ਸੰਦਰਭ 'ਚ ਹੋ ਰਹੀਆਂ ਨੇ। ਸੋ ਇਹ ਝੂਠ ਤੇ ਸਰਕਾਰ ਦਾ ਇੱਥੇ ਫਿਰ ਬੇਨਕਾਬ ਹੋ ਜਾਂਦਾ। ਹੁਣ ਮੈਂ ਤੁਹਾਡੇ ਪ੍ਰਸ਼ਨ ਦਾ ਜਵਾਬ ਦਵਾਂ। ਪੰਜਾਬ ਤੇ ਹਰਿਆਣਾ ਹਾਈਕੋਰਟ 'ਚ ਇੱਕ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਹਾਂ ਭਾਈ 47 ਦੇ ਕਰੀਬ ਜਿਹਨਾਂ ਵਿੱਚ ਨਗਰ 5 ਨਗਰ ਨਿਗਮ ਨੇ, ਬਾਕੀ ਕਾਰਪੋਰੇਸ਼ਨ ਦੂਸਰੇ ਨੇ, ਤੇ ਉਹਨਾਂ ਦੀਆਂ ਚੋਣਾਂ ਜਿਹੜੀਆਂ 42 ਜਿਹੜੀਆਂ ਨਗਰ ਕੌਂਸਲਾਂ ਨੇ ਉਹ ਬੀਤੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਚੋਣਾਂ ਜਿਹੜੀਆਂ ਨਹੀਂ ਹੋਈਆਂ, ਜਦੋਂ ਕਿ ਸੰਵਿਧਾਨਕ ਤੌਰ ਤੇ ਨਿਯਮ ਆ ਕਿ 6 ਮਹੀਨੇ ਦੇ ਅੰਦਰ ਅੰਦਰ ਜਦੋਂ ਉਹਨਾਂ ਦੀ ਵਿਆਰ ਮੁੱਕ ਜਾਵੇ ਚੋਣਾਂ ਕਰਵਾ ਦਿੱਤੀਆਂ ਜਾਣੀਆਂ ਚਾਹੀਦੀਆਂ। ਕਹਿੰਦੇ ਉਸ ਮੁੱਦੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਇੱਕ ਸਖ਼ਤ ਨਿਰਦੇਸ਼ ਜਿਹੜਾ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਕਿ ਹਾਂ ਭਈ 31 ਦਸੰਬਰ ਤੱਕ ਇਹ ਸਾਰਾ ਪ੍ਰੋਸੈਸ ਜਿਹੜਾ ਮੁਕੰਮਲ ਹੋ ਜਾਣਾ ਚਾਹੀਦਾ। ਨੰਬਰ 2, ਜਿਹੜੀ ਨਵੀਂ ਹੱਦਬੰਦੀ ਕਰਨੀ ਹੈ ਕਿਤੇ ਤੁਸੀਂ ਉਸ ਨੂੰ ਵੀ ਛੱਡੋ, ਪਹਿਲਾਂ ਤੁਸੀਂ ਚੋਣਾਂ ਕਰਾਓ। ਭਾਵ ਹਾਈਕੋਰਟ ਇਸ ਮੁੱਦੇ ਤੇ ਪੂਰਨ ਤੌਰ ਤੇ ਸਖ਼ਤ ਸੀ, ਪਰ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਅੰਦਰਲੀ ਅਸੀਂ ਕਹਿ ਸਕਦੇ ਹਾਂ ਕਮਜ਼ੋਰੀ, ਉਹ ਇਹਨਾਂ ਚੋਣਾਂ ਨੂੰ ਟਾਲਣ ਦੇ ਵਿੱਚ ਅੱਗੇ ਪਾਉਂਦੇ ਰਹੇ ਜਾ। ਤੇ ਇਸੇ ਲਈ ਪਤਾ ਲੱਗਾ ਕਿ ਜਿਸ ਤਰੀਕੇ ਨਾਲ ਸਥਿਤੀਆਂ ਸਾਹਮਣੇ ਆ ਕਿ ਦਿਵਾਲੀ ਔਰ ਵਿਸ਼ਕਰਮਾ ਡੇ ਦੀ ਪੂਜਾ ਹੋਣ ਦੇ ਬਾਵਜੂਦ ਵੀ ਜਿਹੜੇ ਐਡਵੋਕੇਟ ਜਨਰਲ ਦਾ ਦਫ਼ਤਰ ਸੀ ਜਾਂ ਉਹ ਸਥਾਨਕ ਉਹ ਅੰਦਰ ਦਫ਼ਤਰ ਜਿਹੜੇ ਖੁੱਲ੍ਹੇ ਰਹੇ ਤੇ ਦਫ਼ਤਰੀ ਬਾਬੂ ਜਿਹੜੇ ਉਹ ਕੰਮ ਕਰਦੇ ਰਹੇ ਨੇ। ਤੇ ਉਹਦੇ ਸੰਬੰਧੀ ਇੱਕ ਡਾਟਾ ਜਿਹੜਾ ਤਿਆਰ ਕੀਤਾ ਗਿਆ ਜਿਸ ਨੂੰ ਕਹਿੰਦੇ ਨੇ ਕਿ ਕੱਲ੍ਹ ਸੋਮਵਾਰ ਜਿਹੜਾ ਆ ਉਹ ਸੁਪਰੀਮ ਕੋਰਟ ਦੇ ਵਿੱਚ ਇਸ ਕੇਸ ਨੂੰ ਸੁਪਰੀਮ ਕੋਰਟ ਮਾਫ਼ ਕਰਦਾ ਹਾਈਕੋਰਟ ਦੇ ਇਸ ਫੈਸਲੇ ਨੂੰ ਜਿਹੜਾ ਉਹ ਚੈਲੰਜ ਜਿਹੜਾ ਕੀਤਾ ਜਾ ਸਕਦਾ, ਉਹ ਹਵਾਲਾ ਇਹ ਦਿੱਤਾ ਜਾ ਸਕਦਾ ਕਿ ਹਾਂ ਵੀ ਜਿੰਮੀ ਚੋਣਾਂ ਦੀ ਔਰ ਤਿਉਹਾਰਾਂ ਦਾ ਮੌਸਮ ਆ, ਇਸ ਕਰਕੇ ਜਿਹੜੀਆਂ ਇਹ ਚੋਣਾਂ ਇੱਡੀ ਜਲਦੀ ਸੰਭਵ ਹੈ ਨਹੀਂ। ਦੂਜੇ ਪਾਸੇ ਜਿਹੜੇ ਪਟੀਸ਼ਨਰ ਨੇ ਉਹਨਾਂ ਨੇ ਵੀ ਇਹ ਗੱਲ ਰੱਖੀ ਆ ਕਿ ਕੋਈ ਗੱਲ ਨਹੀਂ, ਜੇਕਰ ਸਰਕਾਰ ਸੁਪਰੀਮ ਕੋਰਟ 'ਚ ਜਾਂਦੀ ਆ ਅਸੀਂ ਵੀ ਉੱਥੇ ਜਾਵਾਂਗੇ ਤੇ ਸਰਕਾਰ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗੇ ਕਿ ਸਾਡਾ ਵੀ ਪੱਖ ਜਿਹੜਾ ਉਹ
ਪੰਜਾਬ ਸਰਕਾਰ ਦਾ ਇਹਦੇ ਸੰਬੰਧੀ ਰੁਖ ਕੀ ਦਿੰਦਾ ਇਹ ਤਾਂ ਕੱਲ੍ਹ ਪਤਾ ਲੱਗੂਗਾ। ਪਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੀ ਇਹ ਨੀਅਤ ਸਾਹਮਣੇ ਆਈ ਹੈ, ਨੀਅਤ ਸਾਹਮਣੇ ਸੁਖਵਿੰਦਰ ਜੀ ਇਸ ਸੰਦਰਭ 'ਚ ਕਿ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਸੀ ਉਦੋਂ ਵੀ ਟਾਲਣ ਦੇ ਮੂਡ ਸੀ, ਉਦੋਂ ਵੀ ਸਰਕਾਰ ਹਾਈਕੋਰਟ ਨੇ ਡੰਡਾ ਚਾੜ ਕੇ ਇਹਨਾਂ ਕੋਲ ਕਰਵਾਇਆ। ਤੇ ਹੁਣ ਸ਼ਾਇਦ ਜਿਹੜੀ ਕਮਜ਼ੋਰੀ ਹੈ ਸਰਕਾਰ ਦੀ, ਕਮਜ਼ੋਰੀ ਇਹ ਆ ਕਿ ਸਰਕਾਰ ਦੇ ਅੰਦਰ ਜਿਸ ਤਰੀਕੇ ਨਾਲ ਇਸ ਵੇਲੇ ਦਿੱਲੀ ਲੋਬੀ ਜਿਹੜੀ ਹਾਵੀ ਹੋ ਰਹੀ ਆ, ਪੂਰੇ ਤੌਰ 'ਤੇ ਹਾਵੀ ਹੋ ਚੁੱਕੀ ਆ। ਹੁਣ ਹੈਰਾਨੀ ਦੀ ਗੱਲ ਆ ਕਿ ਇੱਕ ਪਾਸੇ ਚੋਣਾਂ ਦੀ ਮੀਟਿੰਗ ਜਿਹੜੀ ਸੰਬੰਧੀ ਉਹ ਅਰਵਿੰਦ ਕੇਜਰੀਵਾਲ ਕਰ ਰਹੇ ਆ, ਫਾਈਲ ਜਿਹੜੀ ਭਗਵੰਤ ਮਾਨ ਹੋਣਾ ਕੋਲ ਪਈ ਹੈ ਜਿਹਦੇ ਸੰਬੰਧੀ ਉਹਨਾਂ ਨੇ ਫੈਸਲਾ ਕਰਨਾ, ਤਾਂ ਅਜਿਹੀ ਸਥਿਤੀ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਅੰਦਰੂਨੀ ਕਸ਼ਮਕਸ਼ ਆ ਜਾਂ ਅੰਦਰੂਨੀ ਧੜੇਬਾਜ਼ੀ ਆ, ਉਹ ਧੜੇਬਾਜ਼ੀ ਤਾਂ ਕਹਿ ਬਹਿ ਨਹੀਂ ਦਈ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਅਲੱਗ ਥਲੱਗ ਪੈ ਗਏ ਆ, ਲੱਗਦਾ ਨਹੀਂ ਕਿ ਉਹਨਾਂ ਦੇ ਸਾਥ ਇਹਨਾਂ ਵਾਸਤੇ ਖੜਾ ਹੋਣ। ਪਰ ਫਿਰ ਵੀ ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਚਾਹੇ ਹਾਈਕਮਾਨ ਹੋਵੇ ਜਾਂ ਪੰਜਾਬ ਦੀ ਜਿਹੜੀ ਸਥਾਨਕ ਇਕਾਈ ਹੋਵੇ, ਇਹੋ ਹੀ ਸੋਚਦੇ ਨੇ ਕਿ ਜੇਕਰ ਅਜਿਹੇ ਹਾਲਾਤਾਂ ਦੇ ਵਿੱਚ ਚੋਣਾਂ ਕਰਵਾਈਆਂ ਜਾਂਦੀਆਂ ਨੇ ਤਾਂ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਕਾਬਜ਼ ਹੋ ਸਕਦੀਆਂ ਨੇ, ਉਹਨਾਂ ਦਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਖਿਲਾਫ ਬਿਹਤਰ ਹੋ ਸਕਦਾ। ਕਿਉਂ? ਕਿਉਂਕਿ ਇਸ ਵੇਲੇ ਜਿਸ ਤਰੀਕੇ ਦੀਆਂ ਅਫਵਾਹਾਂ ਜਾਂ ਜਿਸ ਤਰੀਕੇ ਅਫਵਾਹਾਂ ਤਾਂ ਕਿ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਦੀ ਹਾਈਕਮਾਨ ਨੇ ਪੂਰਨ ਤੌਰ ਤੇ ਪੰਜਾਬ ਦੀ ਇਕਾਈ ਉੱਤੇ ਕਬਜ਼ਾ ਕਰ ਲਿਆ, ਤਾਂ ਇਸ ਮੁੱਦੇ ਨੂੰ ਜੇਕਰ ਵਿਰੋਧੀ ਧਿਰਾਂ ਅਹਿਮ ਮੁੱਦਾ ਬਣਾ ਕੇ ਕਰਦੀਆਂ ਨੇ, ਚੋਣਾਂ ਦੇ ਵਿੱਚ ਉਤਰਦੀਆਂ ਨੇ, ਤਾਂ ਸੁਖਵਿੰਦਰ ਸਿੰਘ ਉਸ ਦਾ ਨੁਕਸਾਨ ਜਿਹੜਾ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਹੁੰਦਾ ਆ, ਜਿਸ ਤਰੀਕੇ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਇਆ। ਤਾਂ ਸ਼ਾਇਦ ਇਹੋ ਹੀ ਕਾਰਨ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਹੈਗੀ ਜਾਂ ਪੰਜਾਬ ਸਰਕਾਰ ਹੈਗੀ ਆ, ਇਹਨਾਂ ਚੋਣਾਂ ਨੂੰ ਕੁਝ ਹੱਦ ਤੱਕ ਟਾਲਣ ਦੇ ਮੂਡ 'ਚ ਆ ਕਿ ਹਾਂ ਭਾਈ ਪਹਿਲਾਂ ਜਿਮਨੀ ਚੋਣਾਂ ਦਾ ਰਿਜ਼ਲਟ ਆ ਜਾਵੇ, ਫਿਰ ਪਤਾ ਲੱਗ ਜਾਵੇ ਕਿ ਲੋਕਾਂ ਦਾ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਕਿਹੋ ਜਿਹਾ ਰੁੱਖ ਰਿਹਾ ਜਾਂ ਕਿਹੋ ਜਿਹੀ ਲੋਕਾਂ ਦੀ ਫੀਲਿੰਗ ਜਿਹੜੀ ਹੈਗੀ ਆ ਜਾਂ ਜਿਹੜੀ ਸੱਤਾ ਵਿਰੋਧੀ ਲਹਿਰ ਆ ਉਹ ਖਤਮ ਹੋਈ ਹੈ ਜਾਂ ਨਹੀਂ ਹੋਈ। ਤਾਂ ਇਹਨਾਂ ਚਾਰ ਜਿਮਨੀ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਹੀ ਇਹਦੇ ਸੰਬੰਧੀ ਜਿਹੜਾ ਕੋਈ ਫੈਸਲਾ ਲਿਆ ਜਾਵੇ। ਹੋ ਸਕਦਾ ਕਿ ਇਹਨੂੰ ਆਧਾਰ ਬਣਾ ਕੇ ਹੀ ਕੱਲ੍ਹ ਜਿਹੜਾ ਜਿਹੜੀ ਪੰਜਾਬ ਸਰਕਾਰ ਹਾਈਕੋਰਟ ਜਾ ਰਹੀ ਹੈ, ਮਾਫ ਕਰਦਾ ਸੁਪਰੀਮ ਕੋਰਟ ਜਾ ਰਹੀ ਹੈ, ਬਾਕੀ ਦੇਖੋ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਇਹਦੇ ਸੰਬੰਧੀ ਫਿਰ ਕੀ ਫੈਸਲਾ ਹੁੰਦਾ ਹੈ। ਚਲੋ, ਉਧਰ ਸਿੱਧੂ ਫੈਮਿਲੀ ਦੇ ਬੀਜੇਪੀ ਚ ਜਾਣ ਦੇ ਚਰਚੇ ਛਿੜੇ ਆ, ਇਸ ਕਰਕੇ ਕਿਉਂਕਿ ਤਰਨਜੀਤ ਸੰਧੂ ਜਿਹੜੇ ਆ ਬੀਜੇਪੀ ਦੀ ਟਿਕਟ ਤੋਂ ਐਮਪੀ ਦੀ ਚੋਣ ਅੰਮ੍ਰਿਤਸਰ ਤੋਂ ਲੜੇ ਸੀਗੇ, ਉਹਨਾਂ ਦੇ ਘਰ ਬੀਬੀ ਨਵਜੋਤ ਕੌਰ ਸਿੱਧੂ, ਉਹਨਾਂ ਦੀ ਬੇਟੀ ਔਰ ਕੁਝ ਹੋਰ ਬੰਦੇ ਉੱਥੇ ਪਹੁੰਚੇ ਸੀਗੇ, ਤੇ ਉਹ ਤਰਨਜੀਤ ਸੰਧੂ ਹੋਰਾਂ ਨੇ ਇੱਕ ਪੋਸਟ ਜਿਹੜੀ ਹੈ ਸਾਂਝੀ ਕੀਤੀ, ਤਸਵੀਰਾਂ ਸਾਂਝੀਆਂ ਜਿਹੜੀਆਂ ਉਹ ਕੀਤੀਆਂ ਨੇ। ਹਾਲਾਂਕਿ ਮੈਨੂੰ ਇਹ ਨਹੀਂ ਲੱਗਦਾ ਕਿ ਤਰਨਜੀਤ ਸੰਧੂ ਦੀ ਜ਼ਰੂਰਤ ਪਊਗੀ ਸਿੱਧੂ ਪਰਿਵਾਰ ਨੂੰ ਬੀਜੇਪੀ ਚ ਵਾਪਸੀ ਕਰਨ ਦੀ। ਮੈਂ ਇਹ ਵੀ ਚੀਜ਼ ਤੋਂ ਵੀ ਮੁਨਕਰ ਨਹੀਂ ਹੁੰਦਾ ਕਿ ਕੋਈ ਬੰਦਾ ਭਲਾ ਉਹ ਬੰਦਾ, ਹਾਲਾਂਕਿ ਤਰਨਜੀਤ ਸੰਧੂ ਬਹੁਤ ਵੱਡੇ ਬੰਦੇ ਨੇ, ਪਰ ਤਰਨਜੀਤ ਸੰਧੂ ਬੀਜੇਪੀ ਦੇ ਅੰਦਰ ਅੰਦਰ ਮੈਨੂੰ ਲੱਗਦਾ ਕਿ ਉਸ ਤਰੀਕੇ ਦਾ ਬਾਹਲਾ ਕੋਈ ਵੱਡਾ ਕੱਦ ਨਹੀਂ ਰੱਖਦੇ ਕਿ ਸਿੱਧੂ ਫੈਮਿਲੀ ਨੂੰ ਉਹਨਾਂ ਦੀ ਜ਼ਰੂਰਤ ਪਵੇ ਤੇ ਉਹਨਾਂ ਨੂੰ ਬੀਜੇਪੀ ਚ ਵਾਪਸੀ ਕਰਵਾਉਣ ਦੇ ਵਾਸਤੇ। ਕਿਉਂਕਿ ਮੈਨੂੰ ਇੰਜ ਲੱਗਦਾ ਹੈ ਕਿ ਕਿਉਂਕਿ ਸਿੱਧੂ ਪਰਿਵਾਰ ਦਾ ਆਪਣਾ ਇੱਕ ਬਹੁਤ ਵੱਡਾ ਔਰਾ ਹੈਗਾ, ਔਰ ਉਹ ਜੇ ਵਾਪਸੀ ਕਰਨੀ ਹੋਈ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੀ ਪ੍ਰਾਈਮ ਮਿਨਿਸਟਰ ਨਾਲ ਵੀ ਠੀਕ ਹੈ, ਉਹਨਾਂ ਦੀ ਅਮਿਤ ਸ਼ਾਹ ਦੇ ਨਾਲ ਵੀ ਠੀਕ ਹੈ, ਜਾਂ ਹੋਰ ਬਹੁਤ ਸਾਰੇ ਲੀਡਰ ਉੱਥੇ ਜਿਹੜੇ ਬੈਠੇ ਹੈ ਉਹ ਸਿੱਧੂ ਸਾਹਿਬ ਦੇ ਦੋਸਤ ਨੇ, ਜੇ ਵਾਪਸੀ ਕਰਨੀ ਹੋਊ ਤਾਂ ਕਰ ਸਕਦੇ ਹੈ। ਤਰਨਜੀਤ ਸੰਧੂ ਹੋਰਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਛਿੜੀ ਇਸ ਚਰਚਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹਾਲਾਂਕਿ ਬਹੁਤ ਸਾਰੇ ਲੋਕ ਇਹ ਵੀ ਤਰਕ ਦਿੰਦੇ ਹੈ ਕਿ ਭਾਈ ਸਿੱਧੂ ਸਾਹਿਬ ਦੀ ਜੇ ਟੀਵੀ ਚ ਵਾਪਸੀ ਹੋਈ ਹੈ ਤਾਂ ਬੀਜੇਪੀ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦੀ, ਪਰ ਮੈਨੂੰ ਲੱਗਦਾ ਕਿ ਹਲੇ ਇਹ ਚਰਚਾਵਾਂ ਬਾਹਲੀ ਜਲਦੀ ਹੋ ਗਈਆਂ ਨੇ, ਕਿਵੇਂ ਦੇਖਦੇ ਹੋ? ਸੁਖਵਿੰਦਰ ਜੀ, ਨਵਜੋਤ ਸਿੰਘ ਸਿੱਧੂ ਇੱਕ ਅਜਿਹੀ ਸ਼ਖਸੀਅਤ ਹੈ ਜਦੋਂ ਉਹ ਚੁੱਪ ਰਹਿੰਦਾ ਤਾਂ ਵੀ ਖਬਰਾਂ ਬਣ ਜਾਂਦੀਆਂ ਨੇ, ਤੇ ਜਦੋਂ ਕਦੇ ਕਦਾਈ ਉਹ ਬਿਆਨ ਦਿੰਦੇ ਨੇ ਜਾਂ ਬਾਹਰ ਆਉਂਦੇ ਨੇ ਉਦੋਂ ਵੀ ਉਹ ਚਰਚਾਵਾਂ ਬਣ ਜਾਂਦੇ ਨੇ, ਚਾਹੇ ਉਹ ਹੋ ਚਾਹੇ ਉਹਨਾਂ ਦਾ ਪਰਿਵਾਰ ਹੋਵੇ। ਇੱਕ ਗੱਲ ਤਾਂ ਸੁਖਵਿੰਦਰ ਜੀ ਸਪਸ਼ਟ ਹੈਗਾ ਕਿ ਰਾਜਨੀਤੀ ਦੇ ਵਿੱਚ ਅਸੰਭਵ ਸ਼ਬਦ ਦੀ ਕੋਈ ਥਾਂ ਜਿਹੜੀ ਆ ਨਹੀਂ ਹੈਗੀ। ਬਹੁਤ ਕੁਝ ਇਦਾਂ ਦਾ ਸਮਾਂ ਆ ਵੇਖਿਆ ਕਿ ਅੱਖ ਦੇ ਫੋਰ ਦੇ ਵਿੱਚ ਹੀ ਸਥਿਤੀਆਂ ਜਿਹੜੀਆਂ ਨੇ ਪਲਟ ਜਾਂਦੀਆਂ ਨੇ, ਬੰਦੇ ਨੂੰ ਪਤਾ ਨਹੀਂ ਲੱਗਦਾ। ਤੇ ਨਵਜੋਤ ਸਿੰਘ ਸਿੱਧੂ ਜੋ ਆਪਣੇ ਜਿਹੜਾ ਉਹਨਾਂ ਦਾ ਸਿਆਸੀ ਜੀਵਨ ਅਗਰ ਵੇਖਿਆ ਜਾਵੇ ਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਵੀ ਪੂਰਨ ਤੌਰ ਤੇ ਉੱਪਰਲੀ ਸਤਹ ਤੱਕ ਜਿਹੜਾ ਅਸੀਂ ਕਹਿ ਸਕਣ ਕਿ ਆਨੰਦ ਮਾਣਿਆ ਜਾਂ ਉਹਨਾਂ ਦੇ ਸੰਬੰਧ ਨੇ, ਤੇ ਉਸੇ ਤਰੀਕੇ ਦੇ ਨਾਲ ਉਹ ਅਟਲ ਬਿਹਾਰੀ ਵਾਜਪੇਈ ਦੀ ਉਸ ਟੀਮ ਦੇ ਮੈਂਬਰ ਤੇ ਕਿ ਜਦੋਂ ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ ਜਦੋਂ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਜਿਹੜੀਆਂ ਬਣਦੀਆਂ ਨੇ, ਨਵਜੋਤ ਸਿੰਘ ਸਿੱਧੂ ਉਹ ਸ਼ਖਸੀਅਤ ਦਾ ਭਾਵ ਨਵਜੋਤ ਸਿੰਘ ਸਿੱਧੂ ਦਾ ਬੀਜੇਪੀ ਦੇ ਵਿੱਚ ਅਗਰ ਗੱਲ ਕੱਦ ਦੀ ਗੱਲ ਕਰੀਏ ਸਿਆਸੀ ਕੱਦ, ਤਰਨਜੀਤ ਸਿੰਘ ਸੰਧੂ ਤੋਂ ਬਹੁਤ ਉੱਚਾ। ਤਰਨਜੀਤ ਸਿੰਘ ਸੰਧੂ ਠੀਕ ਆ, ਉਹ ਅਮਰੀਕਾ ਦੇ ਵਿੱਚ ਭਾਰਤੀ ਰਾਜਦੂਤ ਰਹੇ ਨੇ, ਉਹਨਾਂ ਦਾ ਅਫਸਰਸ਼ਾਹੀ ਵਰਕਾ ਹੈਗਾ ਕਰਦਾ, ਹਾਲਾਂਕਿ ਉਹਨਾਂ ਦੀ ਜਿਹੜੀ ਫੈਮਿਲੀ ਸਮੁੰਦਰੀ ਫੈਮਿਲੀ ਆ, ਪੰਜਾਬ ਦੀ ਪੰਥਕ ਖਸਮਿਆਂ ਜਾਂ ਪੰਜਾਬ ਦੇ ਸਿੱਖ ਸਿਆਸਤ ਵਿੱਚ ਉਹਨਾਂ ਦਾ ਬਿਸ਼ਨ ਸਿੰਘ ਸਮੁੰਦਰੀ ਹੋਣੀ ਜਾਂ ਤੇਜਾ ਸਿੰਘ ਸਮੁੰਦਰੀ ਬੜਾ ਇੱਕ ਸਥਾਨ ਰਿਹਾ। ਪਰ ਜੇਕਰ ਸਿਆਸੀ ਜੀਵਨ 'ਚ ਗੱਲ ਕਰੀਏ ਤਾਂ ਉਹਨਾਂ ਕੱਦ ਤਰਨਜੀਤ ਸਿੰਘ ਸੰਧੂ ਹੋਣਾ ਦਾ ਹੈ ਨਹੀਂ ਜਿੰਨਾ ਨਵਜੋਤ ਸਿੰਘ ਸਿੱਧੂ ਦਾ ਭਾਰਤੀ ਸਿਆਸਤ ਤੇ ਪੰਜਾਬ ਦੀ ਸਿਆਸਤ ਵਿੱਚ ਹੈਗਾ। ਹੁਣ ਕੱਲ ਨਵਜੋਤ ਸਿੰਘ ਸਿੱਧੂ ਦੀ ਵਾਈਫ ਤੇ ਉਹਨਾਂ ਦੀ ਬੇਟੀ ਤਰਨਜੀਤ ਸਿੰਘ ਸੰਧੂ ਹੋਣਾ ਨੂੰ ਉਹਨਾਂ ਦੇ ਸਮੁੰਦਰੀ ਨਿਵਾਸ ਵਿੱਚ ਮਿਲਦੇ ਆ।
कि उन्होंने अपने हल्के के विकास संबंधी जो कुछ गल्लां बातां कीतियां ने, तो उस तो तुरंत बाद यह फोटो जिहड़ियां उन्होंने वालों संधु साहब वालों वायरल जिहड़ियां वह कर दित्तियां जांदियां ने। और सुखविंदर जी उस तो बाद कुदरती तौर पर यह चर्चावां तां छिड़दियां छिड़दियां सन, क्योंकि बीते लंबे समय तो नवजोत सिंह सिद्धू के संदर्भ च भी कई गल्लां इहो जिहियां चलदियां रहियां ने, जदों वह कांग्रेस पार्टी के अजे भी अज हैं पर बीते लंबे समय तो दूरी बना के बैठे हैं, तो उदों जो स्टार प्रचारक सन पर किसी भी कंपेन में हिस्सा नहीं लिया, उदों भी यह चर्चावान चलिया कि वह किसी पार्टी के छड़ सकते हैं, किसी पार्टी को इन छड़ के किसी होर पार्टी में जा सकते हैं। तो जदों उन्होंने यह सवाल पूछा गया तो मैं वो याद आ कि एक शेर बोल के उन्होंने इस सवाल का जरा जवाब दे दिता से कि भाव जागदियां जीवनां दी उन्होंने गल की सी। तो हुण जेकर उन्हां दा परिवार उत्थे जाके उन्होंने मिलया तो उन्होंने अपने हल्के की गल की है, तो फिर लोगों को यह भी याद होना चाहिए आ कि बीते समय के डिंपा हुण जसबीर सिंह डिंपा जिहड़े लोग सभा के ਅੱਖਾ ਖਡੂਰ ਸਾਹਿਬ ਤੋਂ ਸਾਬਕਾ ਲੋਕ ਸਭਾ ਮੈਂਬਰ ਉਹਨਾਂ ਨੂੰ ਵੀ ਮਿਲੇ ਸਨ ਅਤੇ ਇਹਨਾਂ ਦੇ ਹਲਕੇ ਦੇ ਜਿਹੜੇ ਇੰਚਾਰਜ ਨੇ ਇਸ ਵੇਲੇ ਉਹ ਨੇ ਉਹਨਾਂ ਨੂੰ ਵੀ ਜਾ ਕੇ ਗੱਲਬਾਤ ਕੀਤੀ। ਸੋ ਇਹੋ ਜਿਹੀਆਂ ਮਿਲਦੀਆਂ ਨੂੰ ਲੈ ਕੇ ਇਹੋ ਜਿਹੀਆਂ ਚਰਚਾਵਾਂ ਤਾਂ ਸੁਖਵਿੰਦਰ ਜੀ ਬੀਤੇ ਸਮੇਂ ਦੇ ਵਿੱਚ ਚੱਲਦੀਆਂ ਰਹੀਆਂ ਨੇ, ਅੱਜ ਵੀ ਚੱਲਦੀਆਂ ਨੇ ਅਤੇ ਭਵਿੱਖ ਦੇ ਵਿੱਚ ਵੀ ਚੱਲਦੀਆਂ ਰਹਿਣੀਆਂ ਨੇ। ਬਾਕੀ ਨਵਜੋਤ ਸਿੰਘ ਸਿੱਧੂ ਦੇ ਸੰਬੰਧੀ ਜਿਸ ਤਰੀਕੇ ਨਾਲ ਮੈਂ ਪਹਿਲਾਂ ਹੀ ਕਿਹਾ, ਜਦੋਂ ਉਹ ਚੁੱਪ ਹੁੰਦੇ ਨੇ ਫਿਰ ਵੀ ਉਹ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ, ਜਦੋਂ ਬਾਹਰ ਆਉਂਦੇ ਨੇ ਉਦੋਂ ਵੀ ਅਤੇ ਜਦੋਂ ਕੋਈ ਬਿਆਨ ਦਿੰਦੇ ਉਦੋਂ ਵੀ। ਹਾਲਾਂਕਿ ਉਹ ਕੱਲ੍ਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਸਨ ਜਿੱਥੇ ਉਹਨਾਂ ਦੀ ਪਤਨੀ ਅਤੇ ਉਹਨਾਂ ਦੀ ਬੇਟੀ ਗਏ, ਉਹ ਉਸ ਮੀਟਿੰਗ ਦੇ ਸ਼ਾਮਲ ਨਹੀਂ ਸਨ। ਹਾਲਾਂਕਿ ਉਹ ਅੰਮ੍ਰਿਤਸਰ ਦੇ ਵਿੱਚ ਹੀ ਕਹਿੰਦੇ ਨੇ ਮੌਜੂਦ ਦੇ ਦਿਵਾਲੀ ਦਾ ਫੰਕਸ਼ਨ ਉਹਨਾਂ ਨੇ ਉੱਥੇ ਮਨਾਇਆ। ਬਾਕੀ ਹੁਣ ਬੜਾ ਵਧੀਆ ਤੁਸੀਂ ਗੱਲ ਕੀਤੀ ਕਿ ਉਹਨਾਂ ਦੀ ਜਿਹੜੀ ਦੋਸਤੀ ਉਹ ਅਮਿਤ ਸ਼ਾਹ ਜਾਂ ਆਮ ਨਰਿੰਦਰ ਮੋਦੀ ਵਰਗੇ ਜਿਹੜੇ ਕਦਾਵਰ ਨੇਤਾ ਨੇ ਉਹਨਾਂ ਨਾਲ ਆ, ਅਤੇ ਜੇਕਰ ਉਹਨਾਂ ਨੇ ਬੀਜੇਪੀ ਨੂੰ ਜੁਆਇਨ ਕਰਦਾ ਤਾਂ ਮੇਰਾ ਨਹੀਂ ਖਿਆਲ ਕਿ ਤਰਨਜੀਤ ਸਿੰਘ ਸੰਧੂ ਨੂੰ ਉਹ ਇੱਕ ਪੌੜੀ ਬਣਾ ਕੇ ਵਰਤਨ ਜਾਂ ਤਰਨਜੀਤ ਸਿੰਘ ਸੰਧੂ ਉਹਨਾਂ ਨੂੰ ਲੈ ਕੇ ਉੱਥੇ ਜਾਣ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਆਪਣਾ ਸਿਆਸੀ ਕੱਦ ਜਿਹੜਾ ਆ ਪੰਜਾਬ ਦੀ ਸਿਆਸਤ ਵਿੱਚ ਅਤੇ ਕੌਮੀ ਸਿਆਸਤ ਵਿੱਚ, ਤੇ ਮੈਂ ਕਹਿੰਦਾ ਅੰਤਰਰਾਸ਼ਟਰੀ ਸਿਆਸਤ ਵਿੱਚ ਵੀ ਉਹਨਾਂ ਦੀ ਇੱਕ ਅਲੱਗ ਪਹਿਚਾਣ ਜਿਹੜੀ ਉਹ ਹੈਗੀ ਹੈ, ਤੇ ਉਸ ਪਹਿਚਾਣ ਦਾ ਸਦਕਾ ਉਹਨਾਂ ਨੂੰ ਜ਼ਰੂਰੀ ਨਹੀਂ ਕਿ ਜੇਕਰ ਉਹਨਾਂ ਨੇ ਬੀਜੇਪੀ 'ਚ ਜਾਣਾ ਤਾਂ ਸੰਧੂ ਵਰਗੇ ਵਿਅਕਤੀ ਨੂੰ ਇੱਕ ਪੌੜੀ ਦੇ ਰੂਪ ਦੇ ਵਿੱਚ ਉਹ ਬਣਾ ਕੇ ਵਿੱਚ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ, ਇਹਦੇ ਸੰਬੰਧੀ ਤਾਂ ਇਨਕਾਰ ਸਿੱਧੂ ਸਾਹਿਬ ਨੇ ਕਈ ਵਾਰੀ ਕੀਤਾ ਆ, ਹੁਣ ਅਸਲੀ ਸੱਚ ਤਾਂ ਸਿੱਧੂ ਸਾਹਿਬ ਦਾ ਪਰਿਵਾਰ 'ਚ ਉਹੀ ਜਾਣਦੇ ਨੇ, ਤਾਂ ਜਾਂ ਫਿਰ ਭਵਿੱਖ ਦਾ ਗਰਭ ਜਿਹਦੇ ਵਿੱਚ ਇਹ ਪ੍ਰਸ਼ਨ ਪਿਆ ਕਿ ਇਸਦਾ ਜਿਹੜਾ ਅਸਲੀ ਜਵਾਬ ਕੀ ਹੋਏਗਾ ਉਹ ਤਾਂ ਫਿਰ ਆਉਂਦਿਆਂ ਸਮੇਂ 'ਚ ਪਤਾ ਲੱਗੇਗਾ। ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ। ਸਾਹਿਤ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਹਨਾਂ ਦੇ ਵੱਲੋਂ ਅਹਿਮ ਖਬਰਾਂ 'ਤੇ ਚਰਚਾ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।